ਜਿਨ੍ਹਾਂ ਦੀ ਆਪਾਂ ਬਰਸੀ ਮਨਾ ਰਹੇ ਨਾ, ਸੰਤ ਬਾਬਾ ਕਰਤਾਰ ਸਿੰਘ ਜੀ, ਉਹ ਵੀ ਅੰਮ੍ਰਿਤ ਤੇ ਬੜਾ ਜ਼ੋਰ ਦਿਆ ਕਰਦੇ ਸੀ। ਔਰ ਇੱਕ ਬਚਨ ਕਿਹਾ ਕਰਦੇ ਸੀ ਵੀ ਜਿੰਨੇ ਬੋੜ ਦੇ ਰੁੱਖ ਨੂੰ ਪੱਤੇ ਲੱਗੇ ਹੁੰਦੇ ਆ ਨਾ, ਓਨੇ ਚੰਗੇ ਕਰਮ ਕੀਤੇ ਹੋਣ ਤੇ ਫਿਰ ਇਹ ਮਨੁੱਖਾ ਦੇਹੀ ਮਿਲਦੀ ਆ, ਤੇ ਉਹ ਬੋੜ ਦੇ ਰੁੱਖ ਨੂੰ ਜਿੰਨੀਆਂ ਗੋਲਾਂ ਲੱਗੀਆਂ ਹੁੰਦੀਆਂ ਨਾ, ਇੰਨੇ ਚੰਗੇ ਕਰਮ ਕੀਤੇ ਹੋਣ ਤੇ ਫਿਰ ਸਿੱਖਾਂ ਦੇ ਘਰ ਦਾ ਜਨਮ ਮਿਲਦਾ ਸਿੱਖਾਂ ਦੇ। ਮੈਂ ਸਨਾਮ ਇਲਾਕੇ ਚ ਪ੍ਰਚਾਰ ਕਰਨ ਗਿਆ, ਮੈਨੂੰ ਪੰਜ ਪਿਆਰੇ ਸਾਹਿਬਾਨ ਇੱਕ ਬਚਨ ਸੁਣਾਉਣ, ਆਂਦੇ ਸਿੰਘ ਸਾਹਿਬ ਅਸੀਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਗਏ, ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ ਸਰੋਵਰ ਦੀਆਂ ਪਰਿਕਰਮਾ ਕਰ ਰਹੇ ਸਾਂ, ਤੇ ਜਦੋਂ ਚਲਦਿਆਂ ਚਲਦਿਆਂ ਪੰਜੇ ਸਿੰਘ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੀ ਬੇਰ ਦੇ ਕੋਲ ਆਏ ਨਾ, ਇੱਕ ਨੌਜਵਾਨ ਕਲੀਨ ਸ਼ੇਪ ਉਹਨੇ ਸਾਡੇ ਪੰਜਾਂ ਦੇ ਆ ਕੇ ਪੈਰਾਂ ਤੇ ਮੱਥਾ ਟੇਕਤਾ। ਅਸੀਂ ਉਹਨੂੰ ਵਰਜਿਆ, ਉਹ ਮੱਥਾ ਸਰੀਰਾਂ ਨੂੰ ਨਹੀਂ ਟੇਕੀਦਾ ਹੁੰਦਾ, ਮੱਥਾ ਗੁਰੂ ਸਾਹਿਬ ਨੂੰ ਟੇਕੀਦਾ ਹੁੰਦਾ। ਉਹ ਨੌਜਵਾਨ ਪਿਛਾਂ ਉੱਟ ਕੇ ਤੇ ਉੱਚੀ ਉੱਚੀ ਰੋਣ ਲੱਗ ਪਿਆ। ਬੋਲੀ ਉਹਦੀ ਕੋਈ ਜਾਣਦਾ ਨਹੀਂ ਸੀ, ਉਹ ਤਾਮਿਲਨਾਡੂ ਦੇ ਰਹਿਣ ਵਾਲਾ ਸੀ। ਸੰਗਤ ਉੱਥੇ ਇਕੱਠੀ ਹੋ ਗਈ, ਇੱਕ ਸਿੱਖ ਬੜਾ ਪੜਿਆ ਲਿਖਿਆ ਉਹਨੂੰ ਪੁੱਛਣ ਲੱਗਾ, ਓਏ ਤੈਨੂੰ ਇਹਨਾਂ ਸਿੰਘਾਂ ਨੇ ਕੁਝ ਆਖਿਆ? ਉਹਨੇ ਆਖਿਆ, ਨਹੀਂ ਇਹਨਾਂ ਸਿੰਘਾਂ ਨੇ ਮੈਨੂੰ ਕੁਝ ਨਹੀਂ ਆਖਿਆ, ਇਹਨਾਂ ਦੇ ਸੁੰਦਰ ਚਿਹਰੇ, ਸੁੰਦਰ ਗੋਲ ਦਮਾਲੇ, ਇਹਨਾਂ ਦੇ ਗਲਾਂ ਵਿੱਚ ਸ੍ਰੀ ਸਾਹਿਬਾਂ, ਇਹ ਸਿੰਘ ਮੈਨੂੰ ਪਿਆਰੇ ਬੜੇ ਲੱਗਦੇ ਸੀ, ਮੈਂ ਤਾਂ ਇਹਨਾਂ ਦੇ ਚਰਨਾਂ ਤੇ ਮੱਥਾ ਟੇਕਿਆ ਸੀ। ਉਹਨੇ ਆਖਿਆ, ਫਿਰ ਤੂੰ ਰੋਨਾ ਕਿਉਂ ਆ? ਆਂਦਾ, ਮੈਂ ਰੋਨਾ ਤਾਂ ਵਾ ਵੀ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਤੂੰ ਮੈਨੂੰ ਸਿੱਖਾਂ ਦੇ ਘਰ ਦਾ ਜਨਮ ਕਿਉਂ ਨਹੀਂ ਦਿੱਤਾ? ਤੇ ਮਹਾਂਪੁਰਸ਼ ਕਿਹਾ ਕਰਦੇ ਸੀ, ਜਿੰਨੇ ਬੋੜ ਦੇ ਰੁੱਖ ਨੂੰ ਗੋਲਾਂ ਲੱਗੀਆਂ ਹੋਣ, ਇੰਨੇ ਚੰਗੇ ਕਰਮ ਕੀਤੇ ਹੋਣ ਤੇ ਫਿਰ ਸਿੱਖਾਂ ਦੇ ਘਰ ਦਾ ਜਨਮ ਮਿਲਦਾ, ਤੇ ਉਹਨਾਂ ਗੋਲਾਂ ਵਿੱਚ ਜਿੰਨੇ ਬੀ ਹੁੰਦੇ ਹਨ, ਉਹਨਾਂ ਬੀਆਂ ਦੀ ਗਿਣਤੀ ਕਰ ਲੋ, ਇੰਨੇ ਪੁਰਬਲੇ ਕਰਮ ਕਿਤੇ ਮਨੁੱਖ ਨੇ ਚੰਗੇ ਕੀਤੇ ਹੋਣ ਤੇ ਫਿਰ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਮਿਲਦੀ ਆ। ਅੰਮ੍ਰਿਤ ਪੀਵੋ ਸਦਾ ਚਿਰ ਜੀਓ। ਜਿਨ੍ਹਾਂ ਨੇ ਅਜੇ ਤੱਕ ਅੰਮ੍ਰਿਤ ਨਹੀਂ ਛਕਿਆ, ਪੰਜ ਪਿਆਰੇ ਸਾਹਿਬਾਨ ਉਹਨਾਂ ਦੀ ਉਡੀਕ ਵਿੱਚ ਆ, ਗੁਰੂ ਕਿਰਪਾ ਕਰੇ। ਮੈਂ ਕਲਗੀਧਰ ਪਾਤਸ਼ਾਹ ਦੇ ਬਚਨ ਅੰਮ੍ਰਿਤ ਦੇ ਬਾਰੇ ਸਾਂਝੇ ਕਰਨ ਲੱਗਾ, ਜੋ ਭਾਈ ਨੰਦ ਲਾਲ ਨਾਲ ਮਹਾਰਾਜ ਨੇ ਸਾਂਝੇ ਕੀਤੇ। ਰਹਿਤਨਾਮੇ ਚ ਉਹਦਾ ਜ਼ਿਕਰ ਆਉਂਦਾ, ਮਹਾਰਾਜ ਅੰਮ੍ਰਿਤ ਛਕਣ ਵਾਲੇ ਸਿੱਖ ਨਾਲ ਕਿੰਨਾ ਪਿਆਰ ਕਰਦੇ ਆ। ਕਲਗੀਧਰ ਸ੍ਰੀ ਮੁਖ ਸੇ ਕਹਿਓ, ਕਲਗੀਧਰ ਸ੍ਰੀ ਮੁਖ ਸੇ ਕਹਿਓ, ਸੁਣੋ ਸਿੱਖ ਨੰਦ ਲਾਲ, ਜੋ ਆਵੇ ਮੋਏ ਪੰਥ ਮੈਂ ਤਿੰਨ ਕੋ ਕਰੂੰ ਨਿਹਾਲ। ਭਾਈ ਨੰਦ ਲਾਲਾ, ਜਿਹੜੇ ਮੇਰੇ ਪੰਥ ਵਿੱਚ ਸ਼ਾਮਲ ਹੋ ਜਾਣਗੇ ਨਾ, ਮੈਂ ਉਹਨਾਂ ਨੂੰ ਨਿਹਾਲ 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 ਕਰਕੇ ਰੱਖ ਦੂੰਗਾ। ਸੱਚ ਹੈ। ਤੇ ਜਿਹੜੇ ਰਹਿਤ ਰੱਖਣਗੇ, ਰਹਿਤ ਵਾਨ ਕੇ ਸੰਗ ਮੈਂ ਰਾਖਾ ਰਹੂੰ ਹਮੇਸ਼ਾ, ਕਾਲ ਜਾਲ ਸੰਕਟ ਕਸ਼ਟ ਤਿਸ ਗ੍ਰਹਿ ਮੈਂ ਨ ਪਰਵੇਸ਼। ਉਸ ਘਰ ਵਿੱਚ ਕਦੀ ਵੀ ਕਸ਼ਟ ਨਹੀਂ ਆਉਣਗੇ ਜਿਹੜੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਰਹਿਤ ਰੱਖਣਗੇ, ਸੰਤ ਬਾਬਾ ਕਰਤਾਰ ਸਿੰਘ ਵਾਂਗੂ ਆਪਣਾ ਉੱਚਾ ਸੁੱਚਾ ਜੀਵਨ ਰੱਖਣਗੇ, ਉਹਨਾਂ ਦੇ ਜੀਵਨ ਚ ਕੋਈ ਔਕੜ ਨਹੀਂ ਆਏਗੀ। ਤੇ ਉਹਨਾਂ ਦੇ ਜੀਵਨ ਤੋਂ ਸਾਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਉਹਨਾਂ ਦਾ ਕਿੰਨਾ ਉੱਚਾ ਸੁੱਚਾ ਜੀਵਨ